Hello everyone, my name is Agampreet Singh Bedi and I recently scored 8 bands in my IELTS exam. I took my coaching from Target 9 Institute and I would say that's the best decision I have made all this year. First of all, I would say I wasn't really confident if I would be able to score such a high band score in a short period of 40 days, but the teachers here at Target 9 really made it possible for me. ਜਦੋਂ ਮੈਂ ਸਟਾਰਟ ਕੀਤਾ ਤੇ ਟੀਚਰਸ ਬਹੁਤ ਹੈਲਪਫੁਲ ਸੀਗੇ। ਮੇਰੀ ਕੋਈ ਵੀ ਡਾਊਟ ਹੁੰਦੀ ਸੀ, ਮੇਰੀ ਕੋਈ ਵੀ ਕੁਐਰੀ ਹੁੰਦੀ ਸੀ, ਫਟਾਫਟ ਸੋਲਵ ਹੋ ਜਾਂਦੀ ਸੀ। ਪਹਿਲੇ ਮੈਨੂੰ ਯਾਦ ਮੈਂ ਔਨਲਾਈਨ ਸ਼ੁਰੂ ਕੀਤਾ ਸੀ, ਫਿਰ 20 ਡੇਜ਼ ਮੈਂ ਆਫਲਾਈਨ ਕੀਤਾ ਸੀ ਬਿਕੋਜ਼ ਆਫ ਦ ਕੋਵਿਡ ਸਿਚੁਏਸ਼ਨ। ਬਟ ਔਨਲਾਈਨ 'ਚ ਵੀ ਮੈਨੂੰ ਮੈਂ ਕਹਾਂਗਾ ਇੱਕਦਮ ਸੇਮ ਐਕਸਪੀਰੀਅੰਸ ਮਿਲਿਆ ਜਿੱਦਾਂ ਮੈਨੂੰ ਆਫਲਾਈਨ 'ਚ ਸੀਗਾ। ਔਨਲਾਈਨ 'ਚ ਵੀ ਫਟਾਫਟ ਮੈਂ ਮੇਲ ਪਾਉਂਦਾ ਸੀ, ਮੇਰੇ ਡਾਊਟ ਦੀ ਮੇਲ ਮੈਨੂੰ ਵਾਪਸ ਆ ਜਾਂਦਾ ਸੀ, ਬਹੁਤ ਸਾਰਾ ਹੋਮਵਰਕ ਮਟੀਰੀਅਲ ਮਿਲਦਾ ਸੀ। ਮੈਨੂੰ ਟੀਚਰਸ ਨੇ ਲਈ ਬਹੁਤ ਪੁਸ਼ ਕੀਤਾ ਕਿ ਮੈਂ ਆਪਣਾ ਬੈਸਟ ਕਰਾਂ ਅਤੇ ਮੈਂ ਟਰੂਲੀ ਆਪਣਾ ਬੈਸਟ ਕੀਤਾ, ਜਿਹਦੇ ਕਾਰਨ ਹੀ ਮੇਰੇ 8 ਬੈਂਡ ਆ ਸਕੇ ਨੇ। ਔਰ ਆਫਲਾਈਨ ਮੇਰਾ ਜੋ ਇੱਥੇ ਐਕਸਪੀਰੀਅੰਸ ਸੀਗਾ ਉਹ ਬਹੁਤ ਹੀ ਅੱਛਾ ਸੀਗਾ। ਜਦੋਂ ਮੈਂ ਆਇਆ ਅਤੇ ਇੱਥੇ ਕਲਾਸਰੂਮ ਇਨਵਾਇਰਮੈਂਟ ਬਹੁਤ ਅੱਛਾ ਹੈ, ਨਾਲ ਜਿਹੜੇ ਦੂਜੇ ਸਾਡੇ ਸਟੂਡੈਂਟਸ ਨੇ ਉਹ ਵੀ ਬਹੁਤ ਹੈਲਪਫੁਲ ਵਗੈਰਾ ਨੇ, ਕੁਛ ਵੀ ਲੋੜ ਪੈਂਦੀ ਹੈ ਅਤੇ ਮੋਸਟਲੀ ਟੀਚਰਸ ਬਹੁਤ ਕਾਇੰਡ ਅਤੇ ਰਿਸਪੈਕਟਫੁਲ ਨੇ। ਤੁਹਾਨੂੰ ਕੋਈ ਡਾਊਟ ਆਉਂਦਾ ਹੈ ਉਹ ਬਿਲਕੁਲ ਵੀ ਤੁਹਾਨੂੰ ਗੁੱਸਾ ਨਹੀਂ ਕਰਦੇ, ਬਹੁਤ ਪਿਆਰ ਨਾਲ ਤੁਸੀਂ ਇੱਕ ਗੱਲ 100 ਵਾਰ ਪੁੱਛੋ ਤੁਹਾਨੂੰ ਟੀਚਰ ਦੱਸ ਦਿੰਦਾ। ਐਂਡ in the end I would say Target 9 is the best institute to train for the IELTS exam 2021. Thank you very much.